लीनियर प्रोग्रामिंग प्रॉब्लम के सिंपलैक्स मैथड बिगम मैथड टू फेस मैथड समथिंग डिस्कस किए थे। अज का जो टॉपिक है अपना यह है ड्यूअलिटी ड्यूअल प्रॉब्लम। देखो स्टार्ट करते हैं कुछ बेसिक दिन गल् ने अपने परसनल नोट्स के ऐड कर लो। जिस तरह सब तो पहला एक तो सामने स्क्रीन पर है कि जे किसी मिनीमाइजेशन की प्रॉब्लम दे सारे कंसट्रेंट्स सारे वेरीएबल्स ग्रेटर दैन इक्वल टू जीरो होना कोई मिनीमाइजेशन की प्रॉब्लम आ कोई भी कंसट्रेंट लैस दैन इक्वल नहीं हैगी ना इक्वल दी है ग्रेटर दैन इक्वल दी है ग्रेटर दैन और इक्वल टू हो सकता तो उसनों आप कैनोनिकल फॉर्म बोलते हैं कि यह प्रॉब्लम है जी कैनोनिकल फॉर्म के। उस तो बाद ड्यूअलिटी प्रो लीनियर प्रोग्रामिंग के है ए लीनियर प्रोग्रामिंग प्रॉब्लम इज सैट टू बी कैनोनिकल फॉर्म। पहली गल जो मिनीमाइजेशन की प्रॉब्लम आ सैकेंड नंबर पर सारिया जीडिया कंसटेंट्स ने ग्रेटर इक्वल टू जीरो फॉर्म के ने जोड़ा उन्होंने राइट हैंड साइड है वो पॉजिटिव होना चाहिए। यही है कि आप ग्रेटर इक्वल टू लैन का बस वो ध्यान ही नहीं देखा ये तो स्टैंडर्ड फॉर्म से लिखने का सब तो पहला स्टैप से कि भावें प्रॉब्लम मैक्सीमाइजेशन की आ भावें मिनीमाइजेशन की आ कोई इशू नहीं बट अपने को जो भी उन्होंने कॉन्सटेंट वैक्टर आ राइट हैंड साइड कंसटेंट्स की दैट शुड बी पॉजिटिव। जे नैगेटिव है तो बोथ साइड से मल्टीप्लाई करके माइनस के इनइक्वालिटी का ग्रेटर इक्वल टू लैस दैन या लैस दैन इक्वल टू ग्रेटर इक्वल टू राइट करते हैं। सो वो चीज़ उदा ही कायम स्टैंडर्ड फॉर्म की सब तो पहला स्टैप कि राइट हैंड साइड पॉजिटिव होना चाहिए नंबर दो मिनिमम भी प्रॉब्लम होनी चाहिए नंबर तीन से सारिया कंसटेंट ग्रेटर इक्वल टू होनी चाहिए नंबर फोर के सारे वेरीएबल ग्रेटर इक्वल टू फॉर्म के होने चाहिए। जे कोई लीनियर प्रोग्रामिंग प्रॉब्लम इदा चार प्रॉपर्टी सैटिस्फाई करती है तो उसको आप बोलेंगे कैनोनिकल फॉर्म। हुण मान लो जिवें आ सी स्क्रीन पर दिख रहा सब मिनिमम की प्रॉब्लम आ ऑब्जेक्टिव फंक्शन आ ए एक्स ग्रेटर दैन इक्वल टू बी ए स्टैंडर्ड फॉर्म के लिखता कोएफिशिएंट मैट्रिक्स वेरीएबल वैक्टर सारिया कंसटेंट ग्रेटर दियाँ हैं तो राइट हैंड साइड के कॉन्सटेंट वैक्टर आ बी तो सारे जो वेरीएबल ने वो ग्रेटर दैन इक्वल की प्रॉब्लम है। ये होगी प्राइमल प्रॉब्लम। प्राइमल प्रॉब्लम कह लो या ओरिजिनल प्रॉब्लम कह लो तो जो स्टेटमेंट ओरिजिनल दिता है आप प्राइमल प्रॉब्लम बोलेंगे प्राइम मतलब पहला। उस ड्यूअल होगा हम ड्यूअल का कॉन्सैप्ट की है बहुत ईजी है कम तुम हाफ विद इन हाफ आवर सारा चैप्टर कर सकते हो बिकॉज ड्यूअल प्रिंसीपल का मीनिंग यह है कि आप मैक्सीमम तो मिनीमाइजेशन चाहते हैं या मिनीमाइजेशन चो मैक्सीमाइजेशन चाहते हैं बस क्यों लोड़ पैंदी है भी मान लो तुहाडे कोल कंसट्रेंट्स ग्रेटर दैन इक्वल दी ने तुहानूं बिग एम मैथड या टू फेस मैथड लाना पै रहा तुहानूं बहुत वेरीएबल वध गए आर वन आर टू चल रहे जी आपां थोड़ा जिहा सौखे रूप दे विच कहा सीगा कि आर्टिफिशियल वेरीएबल्स नूं एस वन एस टू कह दो कैपिटल ताकि रोज दे विच भी आर वन आर टू आर थ्री हुंदा आपां ने एलीमेंटरी रो ट्रांसफॉर्मेशन नूं लगाउणे आ सो उहदे विच प्रॉब्लम ना आवे इसलिए आपां ने इह सोच लिया सी कि आपां आर्टिफिशियल वेरीएबल थ्रू कैपिटल एस दे नाम नाल इंडेक्स नंबर दे के लिखणा पर हुण जे कंसटेंट्स ग्रेटर दैन इक्वल दीआं ने मैनूं पेपर दे विच टाइम ज़्यादा लाउणा पै रिहा मैनूं बिग एम मैथड या आर्टिफिशियल वेरीएबल लाउणे पैणगे क्यों ना मैं प्रॉब्लम को मिनीमाइजेशन च लिया के या मैक्सीमाइजेशन च लिया के ग्रेटर दैन इक्वल दीआं कंसटेंट्स नूं लैस दैन इक्वल दीआं बणा लो जे लैस दैन इक्वल दीआं बण गईआं फिर सिंपलैक्स मैथड आ गया आंसर आ गया। सो उस चीज़ को बचण दे लई आपां थोड़ा जिहा ये डिवेलप करिआ मैथड जिन्हों आप ड्यूअलिटी कहने। सो जस्ट सिंपल शब्दों के ड्यूअल कहोगे कि प्रॉब्लम को मैक्सीमाइजेशन तो मिनीमाइजेशन या मिनीमाइजेशन को मैक्सीमाइजेशन लेके जाना इन वाइस वर्सा बोलोगे वी आई सी ई वर्सा वी ई आर एस ए जी ब्रैकेट के अंदर के बाहर गल लिखी है पहला भी मैं कितना दसिया प्रॉपर भी नाम है। हूँ जे ड्यूअल प्रॉब्लम कही है ड्यूअल प्रॉब्लम के चीज़ा वापरनगियाँ एक तो कंसटेंट्स ने जिड़िया पहला ग्रेटर दैन इक्वल दी सी हुण लैस दैन इक्वल दी आ जाएगी जे प्रॉब्लम पहला मैक्सीमाइजेशन की सी तो मिनीमाइजेशन की बन जाएगी जे पहला ओरिजिनल प्रॉब्लम मिनीमम की है तो हम मैक्सीमाइजेशन की हाँ वेरीएबल्स नूं नाम बदल के दिते जाएंगे पहला हो सकता वेरीएबल कैपिटल एक्स होवे वेरीएबल वैक्टर एक्स वन एक्स टू एक्स थ्री चलता हो हुण ड्यूअल प्रॉब्लम के विच आपां बदल के उन्हों वाई वन वाई टू वाई थ्री वगैरह राइट आउट करिए तो इतने कैपिटल वाई कह दें आप नवे वेरीएबल और जिहड़ी कोएफिशिएंट मैट्रिक्स इधर होंदी आ उहदा ट्रांसपोज करके हुण कोएफिशिएंट मैट्रिक्स बनती है मीनिंग पहली रो है जिहड़ी उहने पहली कॉलम बनना सैकेंड रो उहने सैकेंड कॉलम बनना ठीक है। बाकी जो प्रॉब्लम आएगी आपां उदों डिस्कस करते हैं।
ਹਲੇ ਥਿਊਰੀ ਦੇ ਵਿੱਚ ਨਹੀਂ ਆਪਾਂ ਪ੍ਰੈਕਟੀਕਲ ਪ੍ਰੋਬਲਮ ਵਿੱਚ ਆਏ ਹਾਂ। ਹਾਂਜੀ ਫੋਰ ਐਗਜ਼ਾਮਪਲ ਦੇ ਤੌਰ ਤੇ ਕੋਈ ਐਗਜ਼ਾਮਪਲ ਹੈ ਫਾਰਮੂਲੇਟ ਕਰਨ ਨੂੰ ਕਿਹਾ ਗਿਆ ਡੂਅਲ ਪ੍ਰੋਬਲਮ ਮੈਕਸੀਮਮ ਦੀ ਪ੍ਰੋਬਲਮ ਆ। ਓਕੇ ਪਹਿਲਾਂ ਤਾਂ ਇਹ ਧਿਆਨ ਦਿਓ ਕਿ ਸਾਰੇ ਰਾਈਟ ਹੈਂਡ ਸਾਈਡ ਕੋਨਸਟੈਂਟ ਵੈਕਟਰ ਹੈ ਜਿਹੜਾ ਪੋਜ਼ਿਟਿਵ ਹੈ ਨਾ, ਜੇ ਪੋਜ਼ਿਟਿਵ ਨਾ ਹੋਵੇ ਤਾਂ ਬੋਥ ਸਾਈਡ ਮਾਈਨਸ ਨਾਲ ਮਲਟੀਪਲਾਈ ਕਰਕੇ ਫਿਰ ਉਹਨੂੰ ਗ੍ਰੇਟਰ ਦੈਨ ਤੋਂ ਲੈਸ ਦੈਨ ਜਾਂ ਲੈਸ ਦੈਨ ਤੋਂ ਗ੍ਰੇਟਰ ਦੈਨ ਦੀ ਫੋਰਮ ਵਿੱਚ ਲੈ। ਓਕੇ ਇਹ ਪ੍ਰੋਬਲਮ ਟ੍ਰਾਇੰਗਲ ਪ੍ਰੋਬਲਮ ਆਪਾਂ ਇਹਦਾ ਡਿਵਲ ਕਰ ਰਹੇ ਹਾਂ, ਪਰ ਕੁਛ ਕੁ ਗੱਲਾਂ ਨੇ ਜਿਹੜੀਆਂ ਡਿਸਕਸ ਕਰ ਲੈਂਦੇ ਹਾਂ ਜਿਹੜੇ ਰੂਲਸ ਨੇ ਤੁਹਾਨੂੰ ਸਿੱਖਣ ਦੀ ਲੋੜ ਹੈ ਯਾਦ ਰੱਖਣ ਦੀ। ਪੜੋ ਸਕ੍ਰੀਨ ਦੇਖੀ, ਸਭ ਤੋਂ ਪਹਿਲਾਂ ਮਿਨੀਮਮ ਦਾ ਓਬਜੈਕਟਿਵ ਫੰਕਸ਼ਨ ਬਣਾਉਣਾ ਪੈਂਦਾ। ਜੇ ਮਿਨੀਮਮ ਦਾ ਓਬਜੈਕਟਿਵ ਫੰਕਸ਼ਨ ਹੈ ਓਕੇ, ਅਦਰਵਾਈਜ਼ ਮੈਕਸੀਮਮ ਤੋਂ ਮਿਨੀਮਮ ਬਣਾਉਣਾ। ਹੁਣ ਮੈਕਸੀਮਮ ਤੋਂ ਮਿਨੀਮਮ ਬਣਾਉਣ ਦੇ ਲਈ ਓਬਜੈਕਟਿਵ ਫੰਕਸ਼ਨ ਦੇ ਸਾਈਨ ਚੇਂਜ ਕਰ ਦੇਣਾ। ਫਾਈਵ ਬੇਸਿਕਲੀ ਫਾਈਵ ਜਾਂ ਸਿਕਸ ਸਟੈਪਸ ਨੇ, ਧਿਆਨ ਨਾਲ ਯਾਦ ਰੱਖ ਲਓ। ਜਦੋਂ ਵੀ ਤੁਸੀਂ ਡਿਊਅਲ ਪਤਾ ਕਰਨਾ ਤਾਂ ਓਬਜੈਕਟਿਵ ਫੰਕਸ਼ਨ ਤੁਹਾਡਾ ਮਿਨੀਮਮ ਦਾ ਹੋਣਾ ਚਾਹੀਦਾ। ਜੇ ਆਲਰੇਡੀ ਮਿਨੀਮਮ ਦਾ ਤਾਂ ਗੁੱਡ, ਜੇ ਮੈਕਸੀਮਮ ਦਾ ਹੈ ਤਾਂ ਓਬਜੈਕਟਿਵ ਫੰਕਸ਼ਨ ਦੇ ਸਾਈਨ ਚੇਂਜ ਕਰਕੇ ਉਹਨੂੰ ਮੈਕਸੀਮਮ ਤੋਂ ਮਿਨੀਮਮ ਤੋਂ ਲੈਣਾ ਸਭ ਤੋਂ ਪਹਿਲਾ ਸਟੈਪ। ਓਕੇ ਜੀ, ਦੂਸਰਾ ਸਟੈਪ ਕੀ ਹੈ ਫਿਰ? ਸਾਰੀਆਂ ਕੰਸਟ੍ਰੇਂਟਸ ਨੇ ਜਿਹੜੀਆਂ ਉਹ ਗ੍ਰੇਟਰ ਦੈਨ ਇਕੁਅਲ ਦੀਆਂ ਬਣਾ ਲੈਣੀਆਂ। ਕਿਵੇਂ ਬਣਨਗੀਆਂ? ਜੇ ਤਾਂ ਆਲਰੇਡੀ ਸਾਰੀਆਂ ਗ੍ਰੇਟਰ ਦੈਨ ਇਕੁਅਲ ਦੀਆਂ ਨੇ ਤਾਂ ਓਕੇ ਗੁੱਡ ਹੈ। ਜੇ ਕੋਈ ਕੰਸਟ੍ਰੇਂਟ ਲੈਸ ਦੈਨ ਇਕੁਅਲ ਦੀ ਆ, ਧਿਆਨ ਨਾਲ ਸਮਝੋ, ਧਿਆਨ ਨਾਲ, ਜੇ ਕੋਈ ਕੰਸਟ੍ਰੇਂਟ ਲੈਸ ਦੈਨ ਇਕੁਅਲ ਦੀ ਆ ਤਾਂ ਆਪਾਂ ਨੇ ਬੋਥ ਸਾਈਡ ਦੇ ਮਾਈਨਸ ਨਾਲ ਮਲਟੀਪਲਾਈ ਕਰਕੇ ਉਹਨੂੰ ਗ੍ਰੇਟਰ ਦੈਨ ਬਣਾ ਦੇਣਾ, ਭਾਵੇਂ ਉਹਦਾ ਜਿਹੜਾ ਰਾਈਟ ਹੈਂਡ ਸਾਈਡ ਆ ਉਹ ਨੈਗੇਟਿਵ ਹੀ ਬਣ ਜਾਵੇ, ਕੋਈ ਇਸ਼ੂ ਨਹੀਂ। ਕਿਉਂਕਿ ਆਪਣੀ ਪ੍ਰੋਪਰਟੀ ਹੈ ਕਿ ਮਿਨੀਮਮ ਇਕੁਅਲ ਹੋਣੀ ਚਾਹੀਦੀ ਆ, ਸਾਰੀਆਂ ਕੰਸਟ੍ਰੇਂਟਸ ਨੇ ਜਿਹੜੀਆਂ ਲੈਸ ਦੈਨ ਇਕੁਅਲ ਦੀ ਹੋਣੀ ਚਾਹੀਦੀ। ਸਮਝ ਲੱਗਿਆ? ਓਕੇ, ਡੂਅਲ ਦੀਆਂ ਕੰਸਟ੍ਰੇਂਟਸ ਨੇ ਜਿਹੜੀਆਂ, ਹੁਣ ਦੇਖੋ ਇਹਦੀਆਂ ਕੰਸਟ੍ਰੇਂਟ ਗ੍ਰੇਟਰ ਦੈਨ ਇਕੁਅਲ ਦੀ ਬਣ ਗਈਆਂ, ਅਤੇ ਜਿਹੜੀ ਡੂਅਲ ਪ੍ਰੋਬਲਮ ਆ ਉਹਦੀਆਂ ਸਾਰੀਆਂ ਕੰਸਟ੍ਰੇਂਟਸ ਓਬਵੀਅਸਲੀ ਲੈਸ ਦੈਨ ਇਕੁਅਲ ਦੀਆਂ ਫੋਰਮ ਜਾਂਦੀਆਂ। ਠੀਕ ਹੈ ਜੀ, ਹਮੇਸ਼ਾ ਹੀ ਆਪਾਂ ਓਬਜੈਕਟਿਵ ਫੰਕਸ਼ਨ ਨੂੰ ਮਿਨੀਮਮ ਦਾ ਬਣਾਵਾਂਗੇ ਪਹਿਲੇ ਸਟੈਪ 'ਚ, ਅਤੇ ਡੂਅਲ ਦੇ ਵਿੱਚ ਓਬਜੈਕਟਿਵ ਫੰਕਸ਼ਨ ਆਪਣੇ ਆਪ ਹੀ ਮੈਕਸੀਮਮ ਲਾਏ। ਠੀਕ ਹੈ, ਓਕੇ। ਹੁਣ ਆਪਾਂ ਕੋਈ ਐਗਜ਼ਾਮਪਲ ਕਰਦੇ, ਫੋਰ ਐਗਜ਼ਾਮਪਲ ਦੇ ਤੌਰ 'ਤੇ ਆਹ ਜਿਹੜੀ ਉੱਪਰ ਐਗਜ਼ਾਮਪਲ ਸੀ ਇਹ ਇੱਕ ਤਾਂ ਮੈਕਸੀਮਮ ਦੀ ਪ੍ਰੋਬਲਮ ਹੈ ਜੀ ਮਾਈਂਡ ਦੇ ਵਿੱਚ ਆਉਂਦਾ ਕਿ ਪਹਿਲਾਂ ਇਹਨੂੰ ਮਿਨੀਮਮ ਦੀ ਬਣਾ ਲਓ। ਮਿਨੀਮਮ ਦੀ ਕਿਵੇਂ ਬਣੇਗੀ? ਓਬਜੈਕਟਿਵ ਫੰਕਸ਼ਨ ਦੇ ਸਾਈਨ ਚੇਂਜ ਕਰਕੇ। ਤਾਂ ਆਪਾਂ ਜੇ ਓਬਜੈਕਟਿਵ ਫੰਕਸ਼ਨ ਦਾ ਕੀ ਕਰ ਲਾਂਗੇ, ਮਾਈਨਸ ਫਾਈਵ ਐਕਸ ਵਨ ਪਲੱਸ ਸੈਵਨ ਐਕਸ ਟੂ, ਤਾਂ ਆਪਣਾ ਓਬਜੈਕਟਿਵ ਫੰਕਸ਼ਨ ਕੀ ਬਣ ਗਿਆ? ਮੰਨ ਲਓ ਮਾਈਨਸ ਫਾਈਵ ਐਕਸ ਵਨ ਪਲੱਸ ਸੈਵਨ ਐਕਸ ਟੂ। ਉਸ ਤੋਂ ਬਾਅਦ ਇੱਥੇ ਜਿੰਨੀਆਂ ਵੀ ਕੰਸਟ੍ਰੇਂਟਸ ਨੇ ਸਾਰੀਆਂ ਲੈਸ ਦੈਨ ਇਕੁਅਲ ਦੀਆਂ ਨੇ, ਤਾਂ ਗ੍ਰੇਟਰ ਦੈਨ ਇਕੁਅਲ ਦੀਆਂ ਬਣਾਓ ਬੋਥ ਸਾਈਡ 'ਤੇ ਮਾਈਨਸ ਕਰਕੇ। ਜ਼ਰੂਰੀ ਨਹੀਂ ਹੈਗਾ ਵੀ ਇੱਥੇ ਵੀ ਮਾਈਨਸ ਨਾਲ ਹੀ ਮਲਟੀਪਲਾਈ ਕੀਤਾ ਇੱਥੇ ਵੀ ਕੀਤਾ, ਇਹ ਤਾਂ ਅਲੱਗ ਗੱਲ ਆ। ਜੇ ਇੱਥੇ ਮਿਨੀਮਮ ਹੁੰਦਾ ਫਿਰ ਆਪਣਾ ਮਿਨੀਮਮ ਦਾ ਹੀ ਰਹਿਣਾ, ਤਾਂ ਫਿਰ ਮਾਈਨਸ ਨਾਲ ਮਲਟੀਪਲਾਈ ਕਰਨ ਦੀ ਲੋੜ ਨਹੀਂ ਹੈ। ਇੱਥੇ ਵੀ ਜ਼ਰੂਰੀ ਨਹੀਂ ਹੈਗਾ ਕਿ ਸਾਰੀਆਂ ਨੂੰ ਮਾਈਨਸ ਨਾਲ ਮਲਟੀਪਲਾਈ ਕਰਿਆ ਜਾਊਗਾ। ਕੋਈ ਚੀਜ਼ ਨੂੰ ਗਲਤ ਧਾਰਨਾ ਬਣਾ ਕੇ ਨਾ ਬਿਠਾ ਲਿਓ ਮਨ ਦੇ ਵਿੱਚ। ਜਿਹੜਾ ਵੀ ਕੋਈ ਡਾਊਟ ਅੱਧਾ ਘੰਟਾ ਲਗਾ ਲਓ, ਮੈਂ ਤਾਂ ਕਲੀਅਰ ਕਰੇ ਬਿਨਾ ਪ੍ਰੋਬਲਮ ਹੱਥ ਨਹੀਂ ਪਾਉਣਾ। ਜੇ ਕੋਈ ਗ੍ਰੇਟਰ ਦੈਨ ਇਕੁਅਲ ਟੂ ਦੀ ਹੁੰਦੀ ਫਿਰ ਆਪਾਂ ਨੂੰ ਮਾਈਨਸ ਨਾਲ ਮਲਟੀਪਲਾਈ ਕਰਨ ਦੀ ਲੋੜ ਨਹੀਂ ਸੀ, ਤਾਂ ਬਾਏ ਚਾਂਸ ਸਾਰੀਆਂ ਲੈਸ ਦੈਨ ਦੀ ਆ ਗਈਆਂ, ਤਾਂ ਇਹਨਾਂ ਦੇ ਸਾਈਨ ਚੇਂਜ ਕਰਕੇ ਗ੍ਰੇਟਰ ਦੈਨ ਇਕੁਅਲ ਦੀ ਫੋਰਮ ਦੇ ਵਿੱਚ ਲੈ ਕੇ ਜਾਵਾਂਗੇ। ਓਕੇ ਜੀ, ਹੁਣ ਜਿਹੜਾ ਇਹ ਹੋ ਗਈ ਪ੍ਰਾਈਮਲ ਪ੍ਰੋਬਲਮ, ਹੁਣ ਆਏਗੀ ਡਿਵਲ ਪ੍ਰੋਬਲਮ। ਇਹਦਾ ਆਪਾਂ ਨੇ ਓਬਜੈਕਟਿਵ ਫੰਕਸ਼ਨ ਮਿਨੀਮਮ ਦਾ ਬਣਾਇਆ, ਤਾਂ ਨਵਾਂ ਓਬਜੈਕਟਿਵ ਫੰਕਸ਼ਨ ਕੀ ਆਊਗਾ? ਮੈਕਸੀਮਮ ਦਾ। ਇਹਦੇ ਕੋਨਸਟੈਂਟ ਵੈਕਟਰ ਤੋਂ ਤਿਆਰ ਹੋਣਾ, ਜਿਹੜਾ ਇਹਦਾ ਕੋਨਸਟੈਂਟ ਵੈਕਟਰ ਆ ਨਾ, ਇਹ ਤੋਂ ਤਿਆਰ ਹੋਣਾ ਨਵਾਂ ਓਬਜੈਕਟਿਵ ਫੰਕਸ਼ਨ ਕੋਨਸਟੈਂਟ ਵੈਕਟਰ। ਨਾਈਨ ਮਾਈਨਸ ਸਿਕਸ ਹੈ, ਮਾਈਨਸ ਟਵੈਲਵ ਹੈ, ਤਾਂ ਨਵੇਂ ਵੇਰੀਏਬਲਸ ਲੈ ਕੇ ਆਵਾਂਗੇ ਆਪਾਂ ਸਿਸਟਮ ਦੇ ਵਿੱਚ। ਤਾਂ ਮਾਈਨਸ ਨਾਈਨ ਵਾਈ ਵਨ, ਮਾਈਨਸ ਸਿਕਸ ਵਾਈ ਟੂ, ਮਾਈਨਸ ਟਵੈਲਵ ਵਾਈ ਥ੍ਰੀ, ਇਹ ਲੋਜਿਕ ਆਪਣਾ ਕੰਸਟੈਂਟ ਹੋ ਗਿਆ। ਆਹ ਵੀ ਸੀ ਸੱਚ ਨਾਲ, ਆਹ ਵੀ ਹੈ ਕੋਨਸਟੈਂਟ ਵੈਕਟਰ। ਚਾਰ ਇਕੁਏਸ਼ਨ ਨੇ, ਇੱਕ ਦੋ ਤਿੰਨ ਚਾਰ ਕੰਸਟੈਂਟਸ, ਤਾਂ ਪਲੱਸ ਟੂ ਵਾਈ ਫੋਰ ਹੈ। ਸਮਝ ਲੱਗ ਰਿਹਾ ਵੀ ਪਹਿਲਾ ਸਟੈਪ ਮੈਕਸੀਮਮ ਤੋਂ ਮਿਨੀਮਮ ਬਣਾ ਰਹੇ ਹਾਂ, ਸਾਰੀਆਂ ਕੰਸਟੈਂਟ ਗ੍ਰੇਟਰ ਦੈਨ ਇਕੁਅਲ ਦੀਆਂ ਬਣਾ ਦੀਆਂ। ਹੁਣ ਪ੍ਰਾਈਮਲ ਪ੍ਰੋਬਲਮ ਤੋਂ ਡੂਅਲ ਪ੍ਰੋਬਲਮ 'ਚ ਆਉਣ ਦੇ ਲਈ ਮੈਕਸੀਮਮ ਦਾ ਮਿਨੀਮਮ, ਮਿਨੀਮਮ ਦਾ ਮੈਕਸੀਮਮ ਬਣੇਗਾ। ਜਿਹੜਾ ਕੋਨਸਟੈਂਟ ਵੈਕਟਰ ਹੈ ਇਹ ਤੋਂ ਤਿਆਰ ਹੋਏਗਾ ਆਪਣਾ ਨਵਾਂ ਓਬਜੈਕਟਿਵ ਫੰਕਸ਼ਨ। ਉਸੇ ਤਰੀਕੇ ਦੇ ਨਾਲ ਤੁਹਾਨੂੰ ਮੈਂ ਦੱਸਿਆ ਸੀ ਕੋਫੀਸ਼ੀਐਂਟ ਮੈਟ੍ਰਿਕਸ ਦਾ ਟ੍ਰਾਂਸਪੋਜ਼, ਰੋ ਨੇ ਕੋਲਮ ਬਣ ਜਾਣਾ, ਕੋਲਮ ਨੇ ਰੋ ਬਣ ਜਾਣਾ। ਮੰਨ ਲਓ ਆ ਪਹਿਲੀ ਕੋਲਮ, ਪਹਿਲੇ ਵੇਰੀਏਬਲ ਦੀ ਇਹ ਫਸਟ ਕੋਲਮ ਹੈ, ਇਹ ਉੱਧਰ ਜਾ ਕੇ ਕੀ ਬਣ ਜਾਏਗੀ? ਪਹਿਲੀ ਰੋ ਬਣੇਗੀ। ਕਿਸ ਤਰ੍ਹਾਂ? ਮਾਈਨਸ ਵਾਈ ਵਨ ਪਲੱਸ ਟੂ ਵਾਈ ਟੂ ਮਾਈਨਸ ਵਾਈ ਥ੍ਰੀ ਪਲੱਸ ਵਾਈ ਫੋਰ ਲੈਸ ਦੈਨ ਇਕੁਅਲ ਟੂ, ਕਿਉਂਕਿ ਹੁਣ ਸਾਰੀਆਂ ਕੰਸਟ੍ਰੇਂਟ ਗ੍ਰੇਟਰ ਦੈਨ ਇਕੁਅਲ ਦੀਆਂ ਸੀ, ਹੁਣ ਲੈਸ ਦੈਨ ਇਕੁਅਲ ਦੀਆਂ ਆਉਣਗੀਆਂ। ਤਾਂ ਜਿਹੜਾ ਇਹਦਾ ਮੇਨ ਸੀ
ਇਹ ਵਾਲਾ ਨੈਕਸਟ ਰੂਲ ਦੇ ਵਿੱਚ ਜਾ ਕੇ ਇਹ ਕੋਨਸਟੈਂਟ ਵੈਕਟਰ ਬਣੇਗਾ। ਇਹ ਡਿਊਲ ਦੇ ਵਿੱਚ ਜਾ ਕੇ ਕੋਨਸਟੈਂਟ ਵੈਕਟਰ ਬਣੇਗਾ, ਡਿਊਲ ਦੇ ਵਿੱਚ ਜਾ ਕੇ ਕੋਨਸਟੈਂਟ ਵੈਕਟਰ ਬਣੇਗਾ। ਸਮਝ ਲੱਗ ਗਿਆ? ਜਿਹੜਾ ਓਰਿਜਿਨਲ ਪ੍ਰੋਬਲਮ ਦਾ ਕੋਨਸਟੈਂਟ ਵੈਕਟਰ ਹੈ ਉਹ ਡਿਊਲ 'ਚ ਜਾ ਕੇ ਓਬਜੈਕਟਿਵ ਫੰਕਸ਼ਨ ਬਣ ਜਾਏਗਾ, ਜਿਹੜਾ ਓਰਿਜਿਨਲ ਪ੍ਰੋਬਲਮ ਦਾ ਓਬਜੈਕਟਿਵ ਫੰਕਸ਼ਨ ਆ ਉਹ ਡਿਊਲ 'ਚ ਜਾ ਕੇ ਕੋਨਸਟੈਂਟ ਵੈਕਟਰ ਬਣੇਗਾ। ਇੰਨੀ ਗੱਲ ਹੈ, ਜੇ ਕਲੀਅਰ ਆ ਤਾਂ ਮੈਂ ਅੱਗੇ ਕਰਵਾਵਾਂ। ਲਓ ਜੀ, ਬਹੁਤ ਈਜ਼ੀ ਕੰਮ ਰਹਿ ਗਿਆ, ਹੁਣ ਦੁਬਾਰਾ ਤੋਂ ਸਮਝ ਲਓ ਕਿ ਪ੍ਰਾਈਮਰ ਪ੍ਰੋਬਲਮ ਸੀ, ਮਿਨੀਮਮ ਦੀ ਹੈ, ਸਾਰੀਆਂ ਕੰਸਟੈਂਟ ਆਪਣੇ ਗ੍ਰੇਟਰ ਨਾਲ ਇਕੁਅਲ ਦੀਆਂ ਬਣਾ ਲਈਆਂ, ਤਾਂ ਹੁਣ ਡਿਊਲ ਦੇ ਵਿੱਚ ਓਬਜੈਕਟਿਵ ਫੰਕਸ਼ਨ ਕੀ ਹੋਊਗਾ? ਮੈਕਸੀਮਮ ਵਾਈ ਇਹਨਾਂ ਨਾਲ ਵੇਰੀਏਬਲ ਲੱਗ ਜਾਣਾ, ਮਾਈਨਸ 9 ਵਾਈ 1 ਵਾਈ 2 ਵਾਈ 3 ਓਕੇ ਲੈਸ। ਹੁਣ ਅੱਗੇ ਚੱਲਦੇ ਹਾਂ ਪਹਿਲੀ ਕੰਸਟੈਂਟ ਵੱਲ। ਪਹਿਲੀ ਕੰਸਟੈਂਟ ਕਿਵੇਂ ਬਣੇਗੀ? ਪ੍ਰਾਈਮਰ ਪ੍ਰੋਬਲਮ ਦੀ ਪਹਿਲੀ ਕੋਲਮ ਐਕਸ 1 ਦੇ ਕੋਫੀਸ਼ੀਐਂਟਸ ਨੇ ਪਹਿਲੀ ਕੰਸਟੈਂਟ ਦੇਣੀ, ਮਾਈਨਸ ਵਾਈ 1 ਪਲੱਸ 2 ਵਾਈ 2 ਮਾਈਨਸ ਵਾਈ 3 ਪਲੱਸ ਵਾਈ 4 ਇਹ ਸਾਰੀਆਂ ਗ੍ਰੇਟਰ ਦੈਨ ਦੀਆਂ ਸੀਗੀਆਂ, ਤਾਂ ਡਿਊਲ ਦੇ ਵਿੱਚ ਲੈਸ ਦੈਨ ਇਕੁਅਲ ਟੂ, ਲੈਸ ਦੈਨ ਇਕੁਅਲ ਟੂ ਪਹਿਲਾਂ ਕੀ ਆ ਗਿਆ? ਮਾਈਨਸ 5। ਐਵੇਂ ਦੂਸਰਾ ਤਿਆਰ ਕਰੋ, ਦੂਸਰਾ ਕੀ ਆਊਗਾ? ਆਹ ਸਿੱਖੋ ਐਕਸ 2 ਦੇ ਕੋਫੀਸ਼ੀਐਂਟਸ, 9 ਐਕਸ 2 ਸੋਰੀ 9 ਵਾਈ 1 ਮਾਈਨਸ 3 ਵਾਈ 2 ਮਾਈਨਸ ਵਾਈ 3 ਇੱਥੇ ਤਾਂ ਹੈ ਨਹੀਂ, ਤਾਂ ਮਾਈਨਸ ਵਾਈ 3 ਪਹਿਲਾਂ ਗ੍ਰੇਟਰ ਦੈਨ ਦੀਆਂ ਸੀ, ਹੁਣ ਲੈਸ ਦੈਨ ਇਕੁਅਲ ਦੇ ਫੋਰਮ ਦੇ ਵਿੱਚ ਕੀ ਆਊਗਾ? 7। 7 ਪਹਿਲਾਂ 7 ਕਰਨ ਹੈਗਾ ਦੇਖੋ, ਅਤੇ ਇਹਦੇ ਵੇਰੀਏਬਲ ਜਿਹੜੇ ਨੇ ਵਾਈ 1 ਵਾਈ 2 ਵਾਈ 3 ਵਾਈ 4 ਬਸ ਇੰਨਾ ਕੰਮ। ਇਹ ਡੂਅਲ ਹੈ, ਮੇਰਾ ਲੈਕਚਰ ਖਤਮ ਅੱਜ ਦਾ, ਹੁਣ ਤੁਹਾਡਾ ਕੰਮ ਸ਼ੁਰੂ ਹੋ ਗਿਆ। ਤੁਸੀਂ ਖੁਦ ਫੈਸਲਾ ਕਰਨਾ ਵੀ ਕੀ ਮੇਰੀ ਸਮੱਸਿਆ, ਪਹਿਲਾਂ ਮੈਂ ਆਰਟੀਫਿਸ਼ਲ ਵੇਰੀਏਬਲ ਟੈਕਨੀਕ ਬਿਗ ਐਮ ਮੈਥਡ ਜਾਂ ਟੂ ਫੇਸ ਮੈਥਡ ਲਗਾ ਕੇ ਸੋਲਵ ਕਰ ਲਵਾਂ। ਜੇ ਤੁਹਾਨੂੰ ਲੱਗਦਾ ਕਿ ਥੋੜ੍ਹਾ ਬਹੁਤਾ ਟਿਪੀਕਲ ਆ, ਟੈਕਨੀਕਲ ਬਣਦਾ, ਜਿਹੜੇ ਸਮ ਪਹਿਲਾਂ ਤੁਸੀਂ ਟੂ ਫੇਸ ਮੈਥਡ ਨਾਲ ਜਾਂ ਬਿਗ ਐਮ ਮੈਥਡ ਨਾਲ ਕਰੇ ਹੋਏ ਨੇ ਉਹਨਾਂ 'ਤੇ ਡਿਊਲਿਟੀ ਲਗਾ ਕੇ ਸਿੰਪਲੈਕਸ ਲਿਆ ਕੇ ਦੇਖੇ। ਹੁਣ ਜਿਹੜਾ ਡੂਅਲ ਪ੍ਰੋਬਲਮ ਦੇ ਉੱਤੇ ਸਿੰਪਲੈਕਸ ਮੈਥਡ ਲਾਓਗੇ ਉਹਨੂੰ ਡੂਅਲ ਸਿੰਪਲੈਕਸ ਮੈਥਡ ਕਿਹਾ ਜਾਊਗਾ। ਬਿਲਕੁਲ ਸੇਮ ਉਹੀ ਪੁਰਾਣਾ ਵੇ ਆ ਕਰਨ ਦਾ, ਇਹਨਾਂ ਨੂੰ ਆਪਾਂ ਸਟੈਂਡਰਡ ਫੋਰਮ 'ਚ ਲੈ ਆਵਾਂਗੇ, ਠੀਕ ਹੈ? ਪਹਿਲਾਂ ਤਾਂ ਇਹ ਪੋਜ਼ਿਟਿਵ ਬਣਾਵਾਂਗੇ ਜਿਵੇਂ ਵੀ ਹੈ। ਕੁਛ ਕੁ ਚੀਜ਼ ਨੋਟ ਕਰਨ ਵਾਲੀ ਆ, ਧਿਆਨ ਦਿਓ ਸਕਰੀਨ 'ਤੇ ਕੀ ਆ। ਡੂਅਲ ਕੱਢਣ ਲਈ ਸਭ ਤੋਂ ਪਹਿਲਾਂ ਪ੍ਰੋਬਲਮ ਮੈਕਸੀਮਮ ਹੈ ਤਾਂ ਉਹਦੇ ਸਾਈਨ ਚੇਂਜ ਕਰਕੇ ਮਿਨੀਮਮ ਬਣਾ ਲੈਣ, ਫਿਰ ਜਿਹੜੀਆਂ ਕੰਸਟ੍ਰੇਂਟ ਲੈਸ ਦੈਨ ਇਕੁਅਲ ਦੀਆਂ ਨੇ ਉਹਨਾਂ ਦੇ ਵੀ ਸਾਈਨ ਚੇਂਜ ਕਰਕੇ ਗ੍ਰੇਟਰ ਇਕੁਅਲ ਬਣਾ ਲੈਣਾ, ਫਿਰ ਡਿਊਅਲ ਹੋ ਜਾਏਗਾ। ਪਹਿਲਾਂ ਨਹੀਂ ਹੁੰਦੀ ਗੱਲ, ਤੁਹਾਨੂੰ ਸਾਰਾ ਜਿਹਾ ਚੋਣ ਜਿਹਾ ਕੱਢ ਕੇ ਆਪਾਂ ਨੇ ਕਿਤੇ ਰਾਈਟ ਆਊਟ ਕਰ ਲਿਆ। ਹਾਂ, ਡਿਊਅਲ ਪਤਾ ਕਰਨ ਵੇਲੇ ਮਿਨੀਮਮ ਦੀਆਂ ਨਾ, ਮਿਨੀਮਮ ਦੀ ਪ੍ਰੋਬਲਮ ਆ ਤਾਂ ਸਾਰੀਆਂ ਕੰਸਟ੍ਰੇਂਟ ਗ੍ਰੇਟਰ ਦੈਨ ਇਕੁਅਲ ਦੀਆਂ ਹੋਣੀਆਂ ਚਾਹੀਦੀਆਂ। ਜੇ ਪ੍ਰੋਬਲਮ ਮੈਕਸੀਮਮ ਦੀ ਆ ਤਾਂ ਸਾਰੀਆਂ ਕੰਸਟ੍ਰੇਂਟ ਲੈਸ ਦੈਨ ਇਕੁਅਲ ਦੀਆਂ ਹੋਣੀਆਂ ਚਾਹੀਦੀਆਂ। ਮਿਨੀਮਮ ਦਾ ਮਤਲਬ ਹੁੰਦਾ ਘੱਟ ਤੋਂ ਘੱਟ ਇੰਨੀ ਸੀਮਾ ਜੀ, ਵੱਧ ਜੋ ਮਰਜ਼ੀ ਹੈ ਜੇ ਤਾਂ ਗ੍ਰੇਟਰ ਦੈਨ ਇਕੁਅਲ। ਮੈਕਸੀਮਮ ਦਾ ਮਤਲਬ ਹੁੰਦਾ ਸੁਪਰੀਮਮ, ਅਪਰ ਲਿਮਿਟ ਦਿੱਤੀ ਆਪਾਂ ਨੂੰ ਕਿ ਵੱਧ ਤੋਂ ਵੱਧ ਆਇਆ ਤੋਂ ਘੱਟ ਲੈਸ ਦੈਨ ਇਕੁਅਲ ਹੋ। ਸੋ ਇਸ ਚੀਜ਼ ਨੂੰ ਇੱਦਾਂ ਜਾਂ ਕੁਛ ਸੋਚ ਸਮਝ ਕੇ ਲਿੰਕ ਜਾਂ ਬਣਾ ਕੇ ਲਿੰਕ ਰਿਲੇਟਿਵ ਸਟੱਡੀ ਨੂੰ ਯਾਦ ਰੱਖਣ ਦੀ ਕੋਸ਼ਿਸ਼ ਕਰਿਆ ਕਰੋ, ਚੀਜ਼ਾਂ ਨੇ ਕਦੇ ਨਹੀਂ ਭੁੱਲਣਾ, ਲਾਈਫ ਟਾਈਮ ਨਹੀਂ ਭੁੱਲਣਾ। ਹਾਂਜੀ, ਨੈਕਸਟ ਇੱਕ ਐਗਜ਼ਾਮਪਲ ਆ ਵੀ ਰਾਈਟ ਕਰੋ ਡੂਅਲ ਪ੍ਰੋਬਲਮ ਦਾ। ਬਾਕੀ ਹੁਣ ਅੰਡਰਸਟੂਡ ਹੈ ਜਿਹੜੀਆਂ ਚੀਜ਼ਾਂ ਅੰਡਰਸਟੂਡ, ਪਹਿਲਾਂ ਮੈਂ ਦੱਸ ਚੁੱਕਿਆ ਉਹ ਤੁਸੀਂ ਰਿਵਾਈਜ਼ ਕਰ ਲਈ। ਇਹ ਪਹਿਲਾਂ ਤਾਂ ਜੀ ਮੈਕਸੀਮਮ ਦੀ ਪ੍ਰੋਬਲਮ ਹੈ, ਇਹਦਾ ਸਾਈਨ ਚੇਂਜ ਕਰਕੇ ਮੈਨੀਮਮ ਬਣਾਵਾਂਗੇ। ਦੂਸਰਾ, ਇਹਦੇ ਵਿੱਚ ਕੋਈ ਨਾ ਕੋਈ ਕੰਸਟ੍ਰੇਂਟ ਹੈ ਜਿਹੜੀ ਉਹ ਗ੍ਰੇਟਰ ਦੈਨ ਇਕੁਅਲ ਦੀ ਆ, ਠੀਕ ਹੈ? ਜਾਂ ਚਲੋ ਪਹਿਲਾਂ ਇਹਨੂੰ ਸਟੈਂਡਰਡ ਫੋਰਮ ਦੇ ਵਿੱਚ ਰਾਈਟ ਆਊਟ ਕਰ ਲੈਂਦੇ, ਥੋੜ੍ਹਾ ਈਜ਼ੀ ਰਹੇਗਾ। ਸਟੈਂਡਰਡ ਫੋਰਮ ਦੇ ਵਿੱਚ ਕੀ ਆ ਜਾਏਗਾ? ਐਕਸ 1 ਵੇਰੀਏਬਲ ਕੀ ਆ? ਜਿਹੜਾ ਐਕਸ 1 ਵੇਰੀਏਬਲ ਆ ਉਹ ਅਨਰਿਸਟ੍ਰਿਕਟਡ ਗਿਆ ਹੋਇਆ। ਵੈਰੀ ਫਸਟ ਲੈਕਚਰ ਦੇ ਵਿੱਚ ਆਪਾਂ ਨੇ ਸਟਾਰਟਿੰਗ ਵਾਲੀ ਗੱਲ ਕੀਤੀ ਸੀ ਕਿ ਜੇ ਇਹ ਅਨਰਿਸਟ੍ਰਿਕਟਡ ਆ, ਇਹਦੀ ਰਿਸਟ੍ਰਿਕਸ਼ਨ ਕਿੱਦਾਂ ਹਟੇਗੀ? ਐਕਸ 1 ਪੋਜ਼ਿਟਿਵ ਮਾਈਨਸ ਐਕਸ 1 ਨੈਗੇਟਿਵ, ਤਾਂ ਜਿੱਥੇ ਜਿੱਥੇ ਵੀ ਆ ਐਕਸ 1 ਹੈ ਉਹਦੀ ਜਗ੍ਹਾ 'ਤੇ ਕੀ ਚੇਂਜ ਹੋ ਜਾਊਗਾ? ਐਕਸ 1 ਪੋਜ਼ਿਟਿਵ ਮਾਈਨਸ ਐਕਸ 1 ਨੈਗੇਟਿਵ। ਤਾਂ ਇਹ ਸਿੰਬਲ ਫਿਰ ਕਰਾਂਗੇ, ਜਿਵੇਂ ਇੱਥੇ 5 ਐਕਸ 1 ਸੀ ਤਾਂ 5 ਐਕਸ 1 ਪੋਜ਼ਿਟਿਵ ਮਾਈਨਸ 5 ਐਕਸ 1 ਨੈਗੇਟਿਵ, ਠੀਕ ਹੈ? ਜੇ ਕੋਈ ਵੇਰੀਏਬਲ ਰਿਸਟ੍ਰਿਕਟਡ ਹੈ। ਫਿਰ ਪਹਿਲੀ ਕੰਸਟ੍ਰੇਂਟ ਇਕੁਆਲਿਟੀ ਦੀ ਸੀਗੀ, ਇੱਥੇ ਨਾ ਸਲੈਕ ਨਾ ਸਰਪਲਸ ਵੇਰੀਏਬਲ, ਇਹਨੂੰ ਫਿਲਹਾਲ ਇੱਦਾਂ ਹੀ ਲਿਖ ਲੈਂਦੇ ਹਾਂ। ਦੂਸਰੀ ਕੰਸਟ੍ਰੇਂਟ ਗ੍ਰੇਟਰ ਦੈਨ ਇਕੁਅਲ ਦੀ ਹੈ ਤਾਂ ਮਾਈਨਸ ਐਸ 2 ਸਰਪਲਸ ਵੇਰੀਏਬਲ ਆ ਗਿਆ। ਤੀਸਰੀ ਕੰਸਟ੍ਰੇਂਟ ਲੈਸ ਦੈਨ ਇਕੁਅਲ ਟੂ ਦੀ ਹੈ ਤਾਂ ਇਹਦੇ ਵਿੱਚ ਸਲੈਕ ਵੇਰੀਏਬਲ ਆ ਕੇ ਕੀ ਆ ਜਾਏਗਾ? ਪਲੱਸ ਐਸ 3 ਇਕੁਅਲ ਟੂ ਦਿਸ, ਬਾਕੀ ਆ ਵੇਰੀਏਬਲ। ਇਹ ਆਪਣੇ ਕੋਲ ਸਟੈਂਡਰਡ ਫੋਰਮ ਦੇ ਵਿੱਚ ਰਾਈਟ ਆਊਟ ਕੀਤਾ। ਉਸ ਤੋਂ ਬਾਅਦ ਹੁਣ ਇਹਨੂੰ ਡਾਇਰੈਕਟਲੀ ਡੂਅਲ ਪਤਾ ਕਰ ਲਿਆ ਆਪਾਂ, ਇਸ ਪ੍ਰੋਬਲਮ ਦੇ ਵਿੱਚ ਆਪਾਂ ਡਾਇਰੈਕਟਲੀ ਡੂਅਲ ਕੱਢ ਰਹੇ ਹਾਂ। ਡਾਇਰੈਕਟਲੀ ਡੂਅਲ ਪ੍ਰੋਸੈਸ ਕੀ ਆ? ਕਿ ਮੈਕਸੀਮਮ ਵੇਲੇ ਮਿਨੀਮਮ 'ਚ ਆ ਜਾਂਦਾ, ਮਿਨੀਮਮ ਵੇਲੇ ਮੈਕਸੀਮਮ 'ਚ ਚਲੇ ਜਾਂਦੇ, ਠੀਕ ਹੈ ਜੀ? ਤਾਂ ਇਹਦਾ ਕੋਨਸਟੈਂਟ ਵੈਕਟਰ ਕੀ ਹੋਊ? 5 3 8
जा के ऑब्जेक्टिव फंक्शन बनेगा। तो डुअल प्रॉब्लम की आ गया मिनिमम वाई फाइव वाई वन नवे वेरीएबल्स प्लस थ्री वाई टू प्लस एट वाई थ्री। हूँ यदि पहली कॉलम आप पहली कंसटेंट देगी सबजैक्ट टू कंसटेंट की आएगा ये कंसटेंट देगा वाई वन माइनस वाई टू प्लस वाई थ्री। उधर कंसटेंट मैक्सीम वे तो मैं कि दसिया मैक्सीम वे की होंगे ने इंडायरैक्टली लैस दैन इक्वल होंगे मिनीमम वे घट्टो घट्टे नीचे तो ग्रेटर दैन इक्वल ग्रेटर दैन इक्वल उधरों ऑब्जेक्टिव फंक्शन के एक्स वन का कोएफिशिएंट एक्स वन पॉजिटिव तो पांच आ गया तो ग्रेटर दैन इक्वल होगा। हूँ दूसरे वेरीएबल के कोएफिशिएंट्स ले लो दूसरा वेरीएबल कितना आ गया एक्स वन नेगेटिव तो क्या है माइनस वाई वन प्लस वाई टू माइनस फोर वाई थ्री ये ग्रेटर दैन इक्वल के सेकंड कोएफिशिएंट क्या है उस तरीके तीजे वेरीएबल के कोएफिशिएंट लाओ तीजा वेरीएबल कि आ गया एक्स टू तो टू वाई वन प्लस फाइव वाई टू प्लस सैवन वाई थ्री ग्रेटर दैन इक्वल टू तीजे वेरीएबल का कोएफिशिएंट की आ गया सिक्स। इस तरीके बना लेना और एक गल हो सच सिक्स तो आ गया ये सिस्टम होर वेरीएबल भी ने ये होर वेरीएबल भी ने कि एक एस टू भी है एक एस थ्री भी है। पहला वेरीएबल हो गया एक्स वन पॉजिटिव सैकेंड वेरीएबल हो गया एक्स वन नैगेटिव थर्ड वेरीएबल हो गया एक्स टू फोर्थ वेरीएबल आऊगा एस टू पंजवा वेरीएबल होगा एस थ्री। तो पांच कंसटेंट्स बनगियां। तो नैक्सट कंसटेंट कि एस टू है नहीं ये है इधर है नहीं तो माइनस का वाई माइनस का वाई टू क्योंकि दूजी कंसटेंट है जे आ कंसटेंट ज्यादा तो वाई वन जे आ कंसटेंट ज्यादा वाई टू जो थर्ड कंसटेंट ज्यादा वाई वन सो माइनस का वाई टू ग्रेटर दैन इक्वल जीरो बिकॉज इनडायरैक्टली इदा समझा इतने की है जीरो एस टू प्लस जीरो एस थ्री है तो ग्रेटर दैन इक्वल जीरो। उस तरीके तीजी कंसटेंट है वाई वन वाई टू आ वाई थ्री है तो प्लस का वाई थ्री ग्रेटर दैन इक्वल जीरो हेलो प्लस का वाई थ्री ग्रेटर दैन इक्वल जीरो। और कोई कंफ्यूजन हो किसी को समझना और पूछना हाँ जी कुछ नोट करने वाले गलत ने कि जे कंसटेंट्स मिक्सड हो लैस दैन इक्वल टू दी ने ग्रेटर दैन इक्वल टू दी ने ऑब्जेक्टिव फंक्शन मिनिमम से कन्वर्ट कर लो आप डायरैक्टली ड्यूअल पता करना ठीक है जिमें हम प्रीवियस एग्जाम्पल किया कि ऑब्जेक्टिव फंक्शन मिनिमम से लैके आने की लोड़ नहीं है डायरैक्टली ही आप ड्यूअल पता कर लेंगे ये डायरैक्ट ड्यूअल जो लगाने क्योंकि वो कोई कंसटेंट इक्वल दी कोई ग्रेटर दैन दी कोई लैस दैन दी जदों प्रॉब्लम मिक्सड कंसटेंट वाली है उदों ये टैक्नीक वरतनी है। अदरवाइज जो गल तो पहला दसी है कि मिनीम की प्रॉब्लम सारिया ग्रेटर दैन इक्वल दी होनी चाहिए ने कंसटेंट्स मैक्सीम की प्रॉब्लम तो सारिया लैस दैन इक्वल दी होनी चाहिए। बाकी आज तक क्लियर है कि उन्होंने स्टैंडर्ड फॉर्म लिख के डायरैक्टली ड्यूअल प्रिंसिपल कदम आना जो मिक्सड कंसटेंट्स नहीं है तो उन्होंने स्टैंडर्ड फॉर्म से लिख लेना। हालांकि पहले मैथड से आप स्टैंडर्ड फॉर्म से लिखने की गल नहीं की पर जो मिक्सड कंसटेंट हो स्टैंडर्ड फॉर्म है जी डायरैक्ट करके स्टैंडर्ड फॉर्म से राइट करके आप डायरैक्टली ड्यूअल पता करें तो जो डायरैक्टली ड्यूअल पता करा तो जो मैक्सीम की प्रॉब्लम तो सारिया ड्यूअल के मिनीम दी आ जाएगी ठीक है मै मिनीम से मैक्सीम बन जाएगी। बाकी यह दसी हुआ जो ऑब्जेक्टिव फंक्शन मैक्सीम का सी तो ड्यूअल के जाके मिनीम का बनेगा तो सा मिनीम वे सारिया कंसटेंट ग्रेटर दैन इक्वल अपने को रख लगे जे ऑब्जेक्टिव फंक्शन मिनीम का सी तो ड्यूअल के जाके वो मैक्सीम का बनेगा तो उत्तर सारिया कंसटेंट लैस दैन इक्वल। बाकी आई एग्जाम्पल ये आ गई जी ठीक है जी यहाँ ड्यूअल डायरैक्टली पता कर लिया गया वन पॉइंट फाइव वाई वन प्लस फाइव वाई टू ये मिनीम का तो इधर आगे मैक्सीम का पहली कॉलम आ गई वाई वन प्लस टू वाई टू मैक्सीम तो लैस दैन इक्वल टू पहला क्वेश्चन कि फिफ्टीन है दूसरी कॉलम वाई वन प्लस फोर वाई टू लैस दैन इक्वल टू ट्वेल्व थर्ड वेरीएबल एक्स थ्री भी है तो यह गल पहली रोची है तो माइनस वाई वन लैस दैन इक्वल टू जीरो बिकॉज उत्थे डायरैक्टली कहेंगे जीरो एक्स थ्री इनडायरैक्टली इतने समझा कि जीरो एक्स थ्री प्लस जीरो एक्स फोर है तो एक्स फोर गल इस सिचुएशन ही है इधर वाई वन होगा दूसरी ज्यादा वाई टू तीसरी ज्यादा वाई थ्री तो प्लस का वाई टू लैस दैन इक्वल टू जीरो माइनस दस
ਵੀ ਇਦਾਂ ਨਹੀਂ ਲਿਖਿਆ ਹੈ ਇੱਥੇ ਵੀ ਮਾਈਨਸ ਦਾ ਸਿੰਬਲ ਹੋਣਾ ਬਿਕੋਜ਼ ਇਹ x ਸਮੋਲ ਹੈ ਤਾਂ ਮਾਈਨਸ y2 ਪਰ ਇੱਥੇ ਡਾਇਰੈਕਟ ਕੀਤਾ ਗਿਆ ਰੂਲ ਦੇ ਅਕੋਰਡਿੰਗ ਕੀ ਹੋਣਾ ਚਾਹੀਦਾ y2 ਲੈਸ ਦੈਨ ਇਕੁਅਲ ਟੂ 0 ਬਿਕੋਜ਼ ਨਿਊ ਨਹੀਂ ਪ੍ਰੋਬਲਮ ਉਹਨਾਂ ਨੇ ਮਾਈਨਸ ਨਾਲ ਮਲਟੀਪਲਾਈ ਕਰਕੇ ਮਾਈਨਸ y2 ਗ੍ਰੇਟਰ ਦੈਨ ਇਕੁਅਲ ਟੂ 0 ਕੀਤਾ ਠੀਕ ਹੈ ਉਹ ਕੋਈ ਇਸ਼ੂ ਡਿਸੀਜਨ ਤੁਸੀਂ ਲੈਣਾ ਸਿੱਖ ਹਰ ਤਰੀਕੇ ਨਾਲ ਲਓ ਡਿਸੀਜਨ ਤੁਸੀਂ ਲੈਣਾ ਵੀ ਆਪਾਂ ਮਿਨੀਮਮ ਦਾ ਓਬਜੈਕਟਿਵ ਫੰਕਸ਼ਨ ਬਣਾ ਕੇ ਬਣਾਈਏ ਜਾਂ ਨਾ ਬਣਾਈਏ ਇਹ ਤੁਹਾਡੇ ਪਾਸੋਂ ਰੋਸ ਹੋਣਗੇ ਤੁਹਾਡੀ ਲੈਂਗੁਏਜ ਦੇ ਵਿੱਚ ਉਸ ਤੋਂ ਬਾਅਦ ਡਿਵੈਲਪਿੰਗ ਦੀਆਂ ਥਿਊਰੀਜ਼ ਆ ਗਈਆਂ ਕੱਲ੍ਹ ਡਿਸਕਸ ਕਰਦੇ ਹਾਂ ਆਪਾਂ ਪਾਰਟ ਟੂ ਦੀ ਜੇ ਟਾਈਮ ਬਚ ਗਿਆ ਅੱਜ ਹੀ ਕਰ ਲਾਂਗੇ ਪਰ ਪਹਿਲਾਂ ਪਹਿਲੇ ਹਾਂ ਰਿਲੇਸ਼ਨਸ਼ਿਪ ਜ਼ਰੂਰ ਪੜ੍ਹ ਲਓ ਇਹ ਸ਼ੋਰਟ ਆਨਸਰਸ ਦੇ ਵਿੱਚ ਆ ਜਾਂਦਾ ਕੁਸ਼ਚਨ ਰਿਲੇਸ਼ਨਸ਼ਿਪ ਬਿਟਵੀਨ ਆਪਟੀਮਲ ਪ੍ਰਾਈਮਲ ਐਂਡ ਡੂਅਲ ਪ੍ਰੋਬਲਮ ਓਰਿਜਨਲ ਪ੍ਰੋਬਲਮ ਨੂੰ ਆਪਾਂ ਪ੍ਰਾਈਮਲ ਪ੍ਰੋਬਲਮ ਕਹਿੰਦੇ ਹਾਂ ਜਿਹੜਾ ਉਹਦਾ ਰੂਪ ਬਦਲ ਕੇ ਨਵੀਂ ਪਤਾ ਕੀਤੀ ਗਈ ਪ੍ਰੋਬਲਮ ਆ ਦੈਟ ਇਜ਼ ਕਾਲਡ ਡੂਅਲ ਪ੍ਰੋਬਲਮ ਬੋਥ ਆਰ ਕਾਲਡ ਲੀਨੀਅਰ ਪ੍ਰੋਗਰਾਮਿੰਗ ਪ੍ਰੋਬਲਮ ਫਸਟਲੀ ਪ੍ਰਾਈਮਲ ਲੀਨੀਅਰ ਪ੍ਰੋਗਰਾਮਿੰਗ ਪ੍ਰੋਬਲਮ ਐਂਡ ਇਟਸ ਡੂਅਲ ਇਜ਼ ਡੂਅਲ ਲੀਨੀਅਰ ਪ੍ਰੋਗਰਾਮਿੰਗ ਪ੍ਰੋਬਲਮ ਐਲ ਡੀ ਪੀ ਸ਼ੋਰਟ ਫਾਰਮ ਦੇ ਵਿੱਚ ਯੂਜ਼ ਕਰ ਸਕਦੇ ਹਾਂ ਪ੍ਰੋਪਰਟੀ 1 ਦੇ ਵਿੱਚ ਕੀ ਆ ਕਿ ਕਿਸੇ ਵੀ ਇਟਰੇਸ਼ਨ ਦੇ ਵਿੱਚ ਇਟਰੇਸ਼ਨ ਦਾ ਮੀਨਿੰਗ ਕੀ ਆ ਜਦੋਂ ਆਪਾਂ ਸਿੰਪਲੈਕਸ ਮੈਥਡ ਲਗਾ ਕੇ ਸੋਲਵ ਕਰਦੇ ਹਾਂ ਟੇਬਲ ਬਣਦੇ ਆ ਪਹਿਲਾ ਟੇਬਲ ਦੂਸਰਾ ਟੇਬਲ ਮੈਂ ਦੱਸਿਆ ਸੀਗਾ ਇਟਰੇਸ਼ਨ 1 ਇਟਰੇਸ਼ਨ 2 ਆਪਾਂ ਆਪਣੇ ਡਿਜ਼ਾਇਰ ਦੇ ਅਕੋਰਡਿੰਗ ਕੋਈ ਡਿਜ਼ਾਇਰੇਬਲ ਨਤੀਜੇ ਵੱਲ ਪਹੁੰਚਣਾ ਜਾ ਰਹੇ ਹਾਂ ਤਾਂ ਹਰ ਸਟੈਪ ਦੇ ਵਿੱਚ ਇੱਕ ਵਾਰ ਉਹੀ ਪ੍ਰੋਸੈਸ ਲਗਾਉਂਦੇ ਹਾਂ ਉਹੀ ਪ੍ਰੋਸੈਸ ਪਹਿਲੇ ਸਟੈਪ 'ਚ ਉਹੀ ਸੇਮ ਪ੍ਰੋਸੈਸ ਦੂਸਰੇ ਸਟੈਪ ਦੇ ਵਿੱਚ ਮੋਸਟ ਨੈਗੇਟਿਵ ਐਂਟਰ ਕਰਦਾ ਜਾਈਦਾ ਉਹ ਤੋਂ ਬਾਅਦ ਸੋਲਿਊਸ਼ਨ ਦੇ ਨੀਚੇ ਕੋਰਸਪੋਂਡਿੰਗ ਰੱਖੋ ਕੋਫੀਸ਼ੀਐਂਟਸ ਰੱਖੋ ਮਿਨੀਮਮ ਪਤਾ ਕਰੋ ਠੀਕ ਹੈ ਹਰ ਵਾਰ ਉਹੀ ਕੰਮ ਨੂੰ ਵਾਪਰ ਦੁਹਰਾਉਂਦੇ ਹਾਂ ਇਸ ਵਾਰ ਵਾਰ ਸੇਮ ਕੰਮ ਨੂੰ ਦੁਹਰਾਉਣ ਨੂੰ ਆਪਾਂ ਇਟਰੇਸ਼ਨ ਕਹਿੰਦੇ ਹਾਂ ਇਟਰੇਸ਼ਨਸ ਦੇ ਵਿੱਚ ਆਪਾਂ ਹਰ ਵਾਰ ਜੰਪ ਕਰ ਰਹੇ ਹਾਂ ਆਪਣੇ ਮਨਪਸੰਦ ਸੋਲਿਊਸ਼ਨ ਕੋਲ ਪਹਿਲੀ ਵਾਰ 'ਚ ਨਹੀਂ ਪਹੁੰਚ ਜਾਂਦੇ ਪਹਿਲੀ ਵਾਰ 'ਚ ਥੋੜ੍ਹਾ ਨੇੜੇ ਜਾਂਦੇ ਫਿਰ ਥੋੜ੍ਹਾ ਨੇੜੇ ਜਾਂਦੇ ਕਿਤੇ ਨਾ ਕਿਤੇ ਜਾ ਕੇ ਆਪਾਂ ਨੂੰ ਡਿਜ਼ਾਇਰੇਬਲ ਸੋਲਿਊਸ਼ਨ ਮਿਲ ਜਾਂਦਾ ਸੋ ਇਹਨਾਂ ਨੂੰ ਇਟਰੇਸ਼ਨ ਦੀ ਗੱਲ ਕਰ ਰਹੇ ਹਾਂ ਕਿ ਕਿਸੇ ਵੀ ਇਟਰੇਸ਼ਨ 'ਤੇ ਧਿਆਨ ਦਿਓ ਇਸ ਗੱਲ ਨੂੰ ਕਿਸੇ ਵੀ ਇਟਰੇਸ਼ਨ 'ਤੇ ਕਿਸੇ ਵੀ ਸਟੈਪ ਦੇ ਵਿੱਚ ਓਬਜੈਕਟਿਵ ਕੋਫੀਸ਼ੀਐਂਟ ਆਫ ਵੈਰੀਏਬਲ ਜੇ ਇਨ ਦਾ ਵਨ ਪ੍ਰੋਬਲਮ ਮੰਨ ਲਓ ਕੋਈ ਤੁਸੀਂ ਕਿਸੇ ਖਾਸ ਦੀ ਗੱਲ ਕਰ ਰਹੇ ਇੱਥੇ ਮੈਂ ਐਕਸ 1 ਐਕਸ 2 ਨਹੀਂ ਲਿਖ ਰਿਹਾ ਮੈਂ ਵੈਸੇ ਮਨ 'ਚ ਸੋਚ ਲਿਆ ਕਿ ਮੈਂ ਮੰਨ ਲਓ ਤੀਜੇ ਵੈਰੀਏਬਲ ਦੀ ਗੱਲ ਕਰ ਰਿਹਾ ਓਬਜੈਕਟਿਵ ਫੰਕਸ਼ਨ ਦੇ ਵਿੱਚੋਂ ਮੰਨ ਲਓ ਤੀਜੇ ਵੈਰੀਏਬਲ ਦਾ ਕੋਫੀਸ਼ੀਐਂਟ ਲੈ ਲਿਆ ਕਿਸੇ ਇੱਕ ਪ੍ਰੋਬਲਮ 'ਚ ਭਾਵੇਂ ਤੁਸੀਂ ਡਿਊਅਲ 'ਚ ਦੇ ਲਓ ਭਾਵੇਂ ਪ੍ਰਾਈਮਲ 'ਚ ਦੇ ਲਓ ਲੈਫਟ ਹੈਂਡ ਸਾਈਡ ਮਾਈਨਸ ਰਾਈਟ ਹੈਂਡ ਸਾਈਡ ਆਫ ਜੇਥ ਕੰਸਟੇਂਟਸ ਇਨ ਦਾ ਅਦਰ ਪ੍ਰੋਬਲਮ ਓਬਜੈਕਟਿਵ ਫੰਕਸ਼ਨ 'ਚ ਕੋਈ ਕੋਫੀਸ਼ੀਐਂਟ ਪਿਆ ਉੱਧਰ ਕੀ ਹੋਊਗਾ ਕੰਸਟੇਂਟ ਦੀ ਇੱਕ ਲੈਫਟ ਹੈਂਡ ਸਾਈਡ ਹੁੰਦੀ ਹੈ ਇੱਕ ਰਾਈਟ ਹੈਂਡ ਸਾਈਡ ਹੁੰਦੀ ਹੈ ਮੰਨ ਲਓ ਜੇ ਤੁਸੀਂ ਮਾਈਂਡ ਦੇ ਵਿੱਚ ਤੀਜਾ ਵੈਰੀਏਬਲ ਸੋਚਿਆ ਕਿ ਐਕਸ 3 ਦੀ ਵੈਲਿਊ ਕਿੰਨੀ ਆਊਗੀ ਤਾਂ ਉੱਧਰੋਂ ਤੀਜੀ ਕੰਸਟੇਂਟ ਦੀ ਲੈਫਟ ਹੈਂਡ ਸਾਈਡ 'ਚੋਂ ਰਾਈਟ ਹੈਂਡ ਸਾਈਡ ਮਾਈਨਸ ਕਰ ਦਿੰਦੇ ਆਪਾਂ ਕਰਦੇ ਹਾਂ ਕਿਸੇ ਸਮ ਦੇ ਵਿੱਚ ਫਿਰ ਦਿਸ ਇਜ਼ ਸੋਲੂਸ਼ਨ ਪਹਿਲੀ ਪ੍ਰੋਪਰਟੀ ਤਾਂ ਇਹ ਹੈ ਦੂਜੀ ਪ੍ਰੋਪਰਟੀ ਦੇ ਵਿੱਚ ਕੀ ਹੈ ਕਿ ਫੋਰ ਐਨੀ ਪੇਅਰ ਆਫ ਫਿਜ਼ੀਕਲ ਪ੍ਰਾਈਮਰ ਡਿਊਅਲ ਸੈਟਸ ਓਬਜੈਕਟਿਵ ਵੈਲਿਊ ਇਨ ਦਾ ਮੈਕਸੀਮਮ ਪ੍ਰੋਬਲਮ ਇਜ਼ ਆਲਵੇਜ਼ ਲੈਸ ਦੈਨ ਇਕੁਅਲ ਟੂ ਦਾ ਓਬਜੈਕਟਿਵ ਵੈਲਿਊ ਇਨ ਦਾ ਮਿਨੀਮਮ ਪ੍ਰੋਬਲਮ ਓਬਜੈਕਟਿਵ ਫੰਕਸ਼ਨ ਦੀ ਇੱਕ ਵੈਲਿਊ ਹੁੰਦੀ ਹੈ ਜਿਹੜੇ ਆਪਾਂ ਸੋਲਿਊਸ਼ਨ 'ਚ ਲਿਖ ਦਿੰਦੇ ਹਾਂ ਟਾਈਟਲ ਰੋ ਨਹੀਂ ਹੁੰਦੀ ਟਾਈਟਲ ਰੋ ਦੇ ਵਿੱਚ ਇੱਕ ਇੱਥੇ ਇੱਕ ਬਾਕਸ ਦੇ ਵਿੱਚ ਆਪਾਂ ਉੱਪਰ ਲਿਖਦੇ ਹਾਂ ਸੋਲਿਊਸ਼ਨ ਪਹਿਲੀ ਵਾਰੀ ਉਹ 0 ਹੁੰਦਾ ਫਿਰ ਹੌਲੀ ਹੌਲੀ ਬਦਲਦਾ ਰਹਿੰਦਾ ਉਸ ਓਬਜੈਕਟਿਵ ਫੰਕਸ਼ਨ ਦੀ ਵੈਲਿਊ ਦੀ ਗੱਲ ਕਰ ਰਹੇ ਹਾਂ ਕਿ ਮੈਕਸੀਮਮ ਦੀ ਪ੍ਰੋਬਲਮ ਦੇ ਵਿੱਚ ਜਿਹੜੀ ਓਬਜੈਕਟਿਵ ਵੈਲਿਊ ਆ ਹਮੇਸ਼ਾ ਲੈਸ ਦੈਨ ਇਕੁਅਲ ਟੂ ਰਹਿੰਦੀ ਆ ਮਿਨੀਮਮ ਦੀ ਪ੍ਰੋਬਲਮ ਦੇ ਓਬਜੈਕਟਿਵ ਸੋਲਿਊਸ਼ਨ ਨਾਲ ਜਿਵੇਂ ਐਗਜ਼ਾਮਪਲ ਆਪਣੇ ਕੋਲ ਆ ਬਿਲਕੁਲ ਧਿਆਨ ਨਾਲ ਦੇ ਮੈਕਸੀਮਮ ਦੀ ਪ੍ਰੋਬਲਮ ਹੈ ਸਾਰੀਆਂ ਲੈਸ ਦੈਨ ਇਕੁਅਲ ਟੂ ਦੀਆਂ ਨੇ ਜਾਂ ਲੈਸ ਦੈਨ ਹੈ ਜਾਂ ਇਕੁਅਲ ਟੂ ਹੈ ਕੋਈ ਗੱਲ ਨਹੀਂ ਚੱਲ ਜਾਏਗੀ ਡਿਊਅਲ ਦੇ ਵਿੱਚ ਜਾ ਕੇ ਇਹ ਮਿਨੀਮਮ ਬਣੇਗਾ ਪਹਿਲਾਂ ਤਾਂ ਇਹਦੇ ਰਾਈਟ ਹੈਂਡ ਸਾਈਡ ਤੋਂ ਓਬਜੈਕਟਿਵ ਫੰਕਸ਼ਨ ਤਿਆਰ ਹੋਵੇਗਾ 10y1 ਪਲੱਸ 8y2 ਹੁਣ ਸਬਜੈਕਟ ਟੂ ਕੰਸਟੇਂਟਸ ਦੀ ਗੱਲ ਕਰਦੇ ਹਾਂ ਤਾਂ ਹੁਣ ਇਕੱਲੇ ਇਕੱਲੇ ਵੈਰੀਏਬਲ ਦੇ ਕੋਫੀਸ਼ੀਐਂਟਸ x1 ਦੇ y1 ਪਲੱਸ 2y2 ਮਿਨੀਮਮ ਵੇਲੇ ਗ੍ਰੇਟਰ ਦੈਨ ਇਕੁਅਲ ਟੂ ਰੱਖਣਾ ਕੀ ਤੋਂ ਪਹਿਲਾ ਕੋਨਸਟੈਂਟ ਕੀ ਆ ਕੋਫੀਸ਼ੀਐਂਟ 5 ਤੇ ਦੂਜੀ ਕਾਲਮ ਆ ਗਈ 2y1 ਮਾਈਨਸ y2 ਗ੍ਰੇਟਰ ਦੈਨ ਇਕੁਅਲ ਟੂ 12 ਫਿਰ ਤੀਸਰੀ ਆ ਗਈ y1 ਪਲੱਸ 3y2 ਗ੍ਰੇਟਰ ਦੈਨ ਇਕੁਅਲ ਟੂ 4 ਠੀਕ ਹੈ ਇਹ ਇਹਦੀ ਡਿਊਅਲ ਪ੍ਰੋਬਲਮ ਆ J
ਜਿਹੜੀ ਕੰਸਟਰੇਂਟ ਓਰੀਜਨਲ ਪ੍ਰੋਬਲਮ ਦੇ ਵਿੱਚ ਇਕੁਅਲ ਵਾਲੀ ਆ, ਇਕੁਐਲਿਟੀ ਦੀ, ਜਿੰਨੇ ਵੀ ਕੰਸਟਰੇਂਟ ਕਹਿ ਲਓ, ਦੂਸਰੀ ਤੀਸਰੀ ਜਿੰਨੇ ਵੀ ਕੰਸਟਰੇਂਟ ਇਕੁਐਲਿਟੀ ਵਾਲੀ ਆ, ਡੂਅਲ ਦੇ ਵਿੱਚ ਉਹਨੇ ਇੱਥੇ ਇੰਡੈਕਸ ਵਾਲਾ ਵੈਰੀਏਬਲ ਅਨਰਸਟ੍ਰਿਕਟਡ ਹੋ ਗਿਆ। ਜਿਵੇਂ ਇੱਥੇ ਦੂਜੀ ਕੰਸਟਰੇਂਟ ਇਕੁਅਲ ਦੀ ਸੀਗੀ ਤਾਂ ਦੂਜਾ ਵੈਰੀਏਬਲ ਵਾਈ ਟੂ ਉੱਧਰ ਕੀ ਹੋਊਗਾ, ਅਨਰਸਟ੍ਰਿਕਟਡ ਹੋਊਗਾ, ਤਾਂ ਕਿ ਸੋਲਵ ਕਰਨ ਵੇਲੇ ਵਾਈ ਟੂ ਦੀ ਜਗ੍ਹਾ 'ਤੇ ਕੀ ਆਵੇ, ਵਾਈ ਟੂ ਪੋਜ਼ਿਟਿਵ ਮਾਈਨਸ ਵਾਈ ਥ੍ਰੀ ਨੈਗੇਟਿਵ। ਇਹ ਗੱਲ ਦਾ ਧਿਆਨ ਰੱਖੋ, ਦੁਬਾਰਾ ਸਮਝ ਹੋ ਜਾਏ। ਜਿਹੜੀ ਵੀ ਕੰਸਟਰੇਂਟ ਪ੍ਰਾਈਮਲ ਪ੍ਰੋਬਲਮ ਦੇ ਵਿੱਚ ਇਕੁਐਲਿਟੀ ਵਾਲੀ ਆ, ਸਿਰਫ ਇਕੁਅਲ ਆ, ਤਾਂ ਦੈਟ ਇੰਡੈਕਸ, ਜੇ ith ਕੰਸਟਰੇਂਟ ਆ ਤਾਂ ਉੱਧਰ ith ਵੈਰੀਏਬਲ ਆ ਜਿਹੜਾ ਡੂਅਲ ਦੇ ਵਿੱਚ ਵਾਈ ਆਈ, ਦੈਟ ਇਜ਼ ਕਾਲਡ ਅਨਰਸਟ੍ਰਿਕਟਡ ਵੈਰੀਏਬਲ। ਹੁਣ ਆਪਾਂ ਇਹਨੂੰ ਸੋਲਵ ਕਰਨਾ। ਇੱਥੇ ਮੈਂ ਤੁਸੀਂ ਆਹੀ ਐਗਜ਼ਾਮਪਲ ਹੋਮਵਰਕ 'ਚ ਕਰਨੀ ਹੈ ਜਾ ਕੇ, ਪ੍ਰਾਈਮਲ ਪ੍ਰੋਬਲਮ ਮੈਂ ਸੋਲਵ ਕਰਕੇ ਐਂਡ ਵਾਲਾ ਟੇਬਲ ਲੈ ਕੇ ਆਇਆ, ਕਿਸੇ ਅਲੱਗ ਜਗ੍ਹਾ 'ਤੇ ਕਿਤੇ ਸੋਲਵ ਕਰ ਲਈ ਤਾਂ ਕਿ ਮੇਰੇ ਨੋਟਸ ਵਾਲੇ ਨਾ ਵਧਣ, ਠੀਕ ਹੈ, ਮੈਟਰ ਨਾ ਬੜਾ ਵੱਧ ਜਾਵੇ। ਮੈਨੂੰ ਸਿਰਫ ਓਨੀ ਕੁ ਚੀਜ਼ ਨੋਟਸ ਦੇ ਵਿੱਚ ਰਾਈਟ ਕਰਨ ਦੀ ਲੋੜ ਹੈ ਜਿਹੜੀ ਮੈਂ ਹੁਣ ਸਿੱਖ ਰਿਹਾ, ਜਿਹੜੀ ਹੁਣ ਮੇਰੇ ਲਈ ਸਿੱਖਣ ਵਾਲੀ ਆ, ਜਿਹੜੀ ਚੀਜ਼ ਮੈਂ ਆਲਰੇਡੀ ਸਿੱਖ ਚੁੱਕਿਆ ਉਹਦੇ ਤਾਂ ਮੈਂ ਫਿਰ ਦੇ ਵਿੱਚ ਫਾਲਤੂ ਮਿਹਨਤ ਕਰਨ ਦੀ ਲੋੜ। ਰੈਫਰ ਵਿੱਚ ਕਰੋ ਜ਼ਰੂਰ ਤਾਂ ਕਿ ਤੁਹਾਡੀ ਪ੍ਰੈਕਟਿਸ ਹੋਵੇ। ਇਹ ਨਾ ਕਰਕੇ ਛੱਡਣਾ ਕਿ ਜੇ ਇਹ ਤੁਹਾਨੂੰ ਆਉਂਦਾ ਹੀ ਆ ਨਵਾਂ ਦੱਸੋ ਕੀ ਹੈ, ਮਿਸਟੇਕ ਰਹਿ ਜਾਂਦੀ ਹੈ। ਸੋ ਜਿਹੜੀ ਓਰੀਜਨਲ ਪ੍ਰੋਬਲਮ ਆ, ਮੈਕਸੀਮਮ ਦੀ ਪ੍ਰੋਬਲਮ ਆ, ਆਹ ਵਾਲੀ ਪ੍ਰੀਵੀਅਸ ਜਿਹੜੀ ਆਪਾਂ ਦੇਖੀ ਆ, ਓਰੀਜਨਲ ਮੈਕਸੀਮਮ ਦੀ ਪ੍ਰੋਬਲਮ ਆ। ਹੁਣ ਇਹਦੇ 'ਤੇ ਕਿਹੜਾ ਮੈਥਡ ਲੱਗੇਗਾ? ਕਿਉਂਕਿ ਇੱਕ ਆਰਟੀਫਿਸ਼ਲ ਵੇਰੀਏਬਲ ਆਰ ਟੂ, ਇਹ ਲਗਾ ਕੇ ਰਫ ਕੰਮ 'ਚ ਜਾ ਕੇ ਜਾਂਦੀ ਸਾਰਾ ਜਗ੍ਹਾ ਇਹ ਕੰਮ ਕਰਨਾ, ਠੀਕ ਹੈ, ਪਹਿਲਾਂ ਇਹਨੂੰ ਬਿਗਿਆ ਮੈਥਡ ਨਾਲ ਸੋਲਵ ਕਰਨਾ। ਸੋਲਵ ਕਰਨ ਤੋਂ ਬਾਅਦ ਜਿਹੜਾ ਲਾਸਟ ਟੇਬਲ ਹੋਊਗਾ ਉਹਨੂੰ ਮੇਰਾ ਟੇਬਲ ਨਾਲ ਮਿਲਾ ਕੇ ਦੇਖੋ। ਇਹਦਾ ਮਤਲਬ ਟਾਈਟਲ ਰੋਲ ਦੇ ਵਿੱਚ ਕੋਈ ਵੀ ਮੋਸਟ ਨੈਗੇਟਿਵ ਨਹੀਂ ਬਚਿਆ ਹੋਣਾ, ਉੱਥੇ ਹੀ ਆ ਕੇ ਸਾਹਮਣੇ ਸਟੋਪ ਕੀਤਾ ਹੋਣਾ ਤਾਂ ਟਾਈਟਲ ਰੋਲ ਦੇ ਵਿੱਚ ਕੋਈ ਵੀ ਮੋਸਟ ਨੈਗੇਟਿਵ ਨਹੀਂ ਬਚਿਆ, ਆਹ ਤਾਂ ਡਿਲੀਟ ਹੋਊਗਾ। ਆਰ ਵਾਲੀ ਇਕੁਏਸ਼ਨ ਆ ਵੈਸੀ ਲਿਖੀ ਗਈ, ਇਹ ਤਾਂ ਡਿਲੀਟ ਹੋਏਗਾ, ਤਾਂ ਕੋਈ ਵੀ ਮੋਸਟ ਨੈਗੇਟਿਵ ਨਹੀਂ, ਆਹ ਆਪਣਾ ਸੋਲਿਊਸ਼ਨ ਆ ਮੈਕਸੀਮਮ ਦੀ ਪ੍ਰੋਬਲਮ। ਤੁਸੀਂ ਦੋਨਾਂ ਨੂੰ ਸੋਲਵ ਕਰਕੇ ਲੈ ਜਾਣਾ, ਬਾਅਦ ਦੇ ਵਿੱਚ ਆਪਾਂ ਇਹਨਾਂ ਦੀ ਰਿਲੇਸ਼ਨਸ਼ਿਪ ਇੱਥੇ ਵੈਰੀਫਾਈ ਕਰਾਂਗੇ।